ਕਰੋ ਵੀ ਚੈੱਕ ਇਨਵਰਟਰ ਮਾਡਲ ਵੋਲਟਾਸ ਦਾ 5 ਸਟਾਰ ਟੈਂਪਰੇਚਰ 27। ਚਲੋ ਹੁਣ ਤਾਂ ਥੋੜਾ ਟੈਂਪਰੇਚਰ ਘੱਟ ਨੇ। ਅੰਪੇਅਰ ਦੇਖੋ ਕਿੰਨੇ ਲੈਂਦਾ ਹੈ, ਕਰੋ ਚੈੱਕ ਮਾੜਾ ਜਿਹਾ। ਇਹ ਨਾ ਆਖੋ ਵੀ ਆਪਣਾ ਸਟੈਬਲਾਈਜ਼ਰ ਖਰਾਬ ਹੈ, ਸਟੈਬਲਾਈਜ਼ਰ ਜਮਾ ਸਹੀ। ਆਪਾਂ ਕਿਲੋਮੀਟਰ ਨਾਲ ਚੈੱਕ ਕਰਿਆ ਸੀ 1.4। ਕਈ ਲੋਕ ਕਹਿੰਦੇ ਇਨਵਰਟਰ ਮਾਡਲ ਯਾਰ ਨਹੀਂ ਲੈਣਾ। ਹੁਣ ਦੇਖੋ ਕਿੰਨਾ ਇਹ ਬਿੱਲ ਘੱਟ ਆਊਗਾ ਇਹਦਾ ਆਪਾਂ ਨੂੰ। 1.4 ਤੇ ਚੱਲੀ ਜਾਂਦਾ।